ਘਰਾੜੇ ਪ੍ਰੋਬਲਮ ਨਹੀਂ ਆ, ਪ੍ਰੋਬਲਮ ਆ ਜੇ ਘਰਾੜਿਆਂ ਦੇ ਨਾਲ ਸਾਹ ਰੁਕ ਜਾਂਦਾ ਇਹਦਾ। ਕਈ ਲੋਕੀ ਸੁੱਤੇ ਪਏ ਘਰਾੜੇ ਮਾਰਨ ਦਿੰਦੇ ਆ ਤੇ ਫਿਰ ਇੱਕਦਮ ਰੁਕ ਜਾਂਦੇ, ਫਿਰ ਇੱਕਦਮ ਉਹਨਾਂ ਦੀ ਆਵਾਜ਼ ਆਉਂਦੀ। ਹਾਂ, ਮਤਲਬ ਵੀ ਉਹ ਸਾਹ ਜਦੋਂ ਰੁਕ ਜਾਂਦਾ ਬੰਦੇ ਦਾ, ਉਦੋਂ ਕੁਝ ਵੀ ਹੋ ਸਕਦਾ ਹੈ। ਜਦੋਂ ਬੰਦੇ ਦਾ ਸਾਹ ਹੀ ਰੁਕ ਗਿਆ, ਤੂੰ ਮੰਨ ਕੇ ਚੱਲੋ ਕਿ ਜੇ ਦਿਮਾਗ ਨੇ ਬੋਡੀ ਨੂੰ ਐਕਟਿਵ ਨਾ ਕੀਤਾ ਤੇ ਬੰਦਾ ਤਾਂ ਫਿਰ ਡੈਡ ਹੀ ਰਹਿ ਜਾਣਾ। ਸੋ ਉਹ ਬੜੀ ਧਿਆਨ ਦੇਣ ਦੀ ਲੋੜ ਆ ਵੀ ਜਦੋਂ ਆਪਾਂ ਘਰਾੜੇ ਮਾਰਦੇ ਹਾਂ ਤੇ ਮਤਲਬ ਸਾਨੂੰ ਨਹੀਂ ਪਤਾ ਕੀ ਹੋ ਜਾਣਾ।